ਲਓ ਜੀ ਅਸੀਂ ਚੜ ਰਹੇ ਆ ਮਾਊਂਟ ਐਵਰੈਸਟ ਦੀ ਚੜ੍ਹਾਈ। ਵੈਰੀ ਗੁੱਡ ਵੈਰੀ ਗੁੱਡ ਵੈਰੀ ਯਾਨੀ 21 ਬਾਈਕ ਦੇ ਆਸ ਪਾਸ ਐਵਰੇਜ ਕੱਢੀ ਹੈ ਇਹਨੇ ਬੁਲਟ ਨੇ ਇਹ ਆ ਪੁਰਾਣੇ ਮਾਡਲ ਕੇ ਯਾਰ ਇਹ ਖੜਾ ਓਏ ਹੋਏ ਹੋਏ ਚੱਪਲ ਲਾ ਲਾ ਬਟ ਲਓ ਜੀ ਡਬਲਯੂ ਗਲਤ ਗਿਆ ਸੀ ਗੱਲਾ ਵਾਹ ਕੀ ਪੋਰੀ ਆ ਤੂੰ ਇੱਥੇ ਲੇਟੇ ਹੋਏ ਸੀ ਰਾਤ ਤਾਂ ਪਤਾ ਹੀ ਲੱਗਾ ਕਿੱਥੇ ਲੇਟ ਕੇ ਆਏ ਪਰ ਚੁੰਨੀ ਵੀ ਅੱਗੇ ਕੀਤੀ ਆ ਸਿਰ ਦੇ ਗੁਰੂਆ ਉਦੋਂ ਇੱਕ ਇਕੱਠ ਹੋਈ ਜਾਂਦਾ ਉਹ ਮੈਨੂੰ ਲੈ ਆਏ ਹਲੇ ਹੋਇਆ ਨੀ ਕੱਠਣਾ ਹੋਊਗਾ ਹਲੇ ਤਾਂ ਟਾਈਮ ਵੀ 7 ਵਜੇ ਆ ਹਲੇ ਅਸੀਂ ਇੱਥੇ ਸੁੱਤੇ ਸੀਗੇ ਆ ਜਗ੍ਹਾ ਦੇ ਉੱਤੇ ਬਈ ਇੰਨੀ ਠੰਡੀ ਠੰਡੀ ਹਵਾ ਹੋਏ ਹੈਂਡ ਵੀ ਜੋੜਨ ਲਾਦਾ ਕੰਬਲ ਦੇ ਉੱਪਰ ਛੱਡਦੇ ਜੀ ਤਾਂ ਅਤੇ ਠੰਡੀ ਠੰਡੀ ਹਵਾ ਚੱਲਦੀ ਸੀ ਉੱਪਰ ਪਏ ਸੀਗੇ ਇੱਧਰ ਤੁਹਾਨੂੰ ਮੈਂ ਵਿਊ ਚੈੱਕ ਕਰਾਵਾਂ ਇੱਕ ਵਾਰੀ ਵਿਊ ਚੈੱਕ ਕਰਿਓ ਯਾਰ ਜਿਹੜੇ ਚੀਜ਼ਾਂ ਆਪਾਂ ਖਾਣਾ ਦੇਖ ਸਕਦੇ ਹਾਂ ਫੋਨ ਕਵਰ ਨਹੀਂ ਕਰਦਾ ਨਾ ਓਏ ਚਾਹ ਹੀ ਲਿਆ ਯਾਰ ਵੈਰੀ ਗੁੱਡ ਵੈਰੀ ਗੁੱਡ ਵੈਰੀ ਦੌੜਿਆ ਯਾਰ ਐਂ ਨਾ ਖਿਲਾਰ ਹੋਣਾ ਉਹ ਤੁਹਾਡੀ ਓਏ ਆਹ ਕਰਦਾ ਲਾਲਾ ਜੀ ਤੜਕੇ ਕਰਦਾ ਕੰਮ ਫਿਰ ਤਾਂ ਬੈਰ ਹੀ ਪਏ ਰਹਿੰਦੇ ਓਏ ਸੇਵਾ ਹੀ ਆ ਸੇਵਾ ਦਬੜੀ ਦਬੜੀ ਦੇ ਲੈਣ ਦੇਖੋ ਹੋਰ ਹੋਰ ਦੇਖੀ ਹੋਰ ਛੱਡੋ ਤੀਰ ਦੇਖੋ ਤੀਰ ਦੇਖਣਾ ਲੜਾ ਉੱਥੇ ਉਹਨਾਂ ਨੇ ਟੇਢਾ ਬਣਾਤਾ ਇੱਧਰ ਨੂੰ ਕਰਤਾ ਉਹ ਲਾਲੇ ਤੂੰ ਕੋਈ ਕਰਿਆ ਨੀ ਧਰਿਆ ਨੀ ਤੂੰ ਨਿਬੜ ਕੇ ਮੈਂ ਕਿਹਾ ਤੂੰ ਬੁਰੀ ਬੜੀ ਆ ਇਕੱਲੀ ਸਾਰਾ ਇੱਕ ਥਾਂ ਜਿੱਟ ਗਿਆ ਦਬੜੀ ਹੈ ਦਬੜੀ ਹੈ ਮੁੰਡਾ ਵੈਲਕਮ ਲਿਖਣ ਲੱਗਿਆ ਹੋਇਆ ਦੇਖੋ ਕੀ ਆਹ ਡਬਲਯੂ ਕਿੱਧਰ ਨੂੰ ਗਿਆ ਡਬਲਯੂ ਕਿੱਧਰ ਨੂੰ ਗਿਆ ਉਹ ਪਰੇ ਨੂੰ ਕੱਢਤਾ ਉਧਰ ਨੇ ਨਹੀਂ ਨਹੀਂ ਅਰੇ ਆਹ ਕੀ ਹੋ ਗਿਆ ਇੱਥੇ ਆਹ ਡਬਲਯੂ ਆ ਉਹ ਵੈਲਕਮ ਲਿਖਣ ਲੱਗਿਆ ਵੈਲਕਮ ਚੱਲ ਸ਼ੁਕਰਾ ਨਹੀਂ ਨਹੀਂ ਉਹ ਫੜਾ ਕੇ ਜਾ ਕੇ ਈ ਦਾ ਵਧੀਆ ਲੈ ਗਿਆ ਡਬਲਯੂ ਦਾ ਕੀ ਬਣਾਤਾ ਚੱਕ ਬਈ ਚੱਲਿਆ ਜਾਣਾ
ਜਾਉਣਾ ਚੱਲਿਆ ਗਲੀ ਪਾਉਣ। ਲਓ ਜੀ ਡਬਲਯੂ ਗਲਤ ਗਿਆ ਸੀ ਗੱਲਾ, ਬਾਕੀ ਤਾਂ ਠੀਕ ਆ, ਐਡਾ ਵੀ ਨਹੀਂ ਮਾੜਾ ਸਾਡਾ ਤਾਂ ਬੜੀ ਆ। ਇੱਥੇ ਵੀ ਲਿਖਣਾ ਵੈਲਕਮ ਜੀ ਆਇਆਂ ਨੂੰ। ਉਹ ਕਿਹਨੂੰ ਫੜਾਇਆ ਹੋਇਆ ਓਏ, ਜਦੋਂ ਲੈਣ ਨਹੀਂ ਦਿੰਦੀ ਪੈਂਦੀ, ਮੈਂ ਹੱਥ ਲਵੇਟਣ ਤੋਂ ਚੱਲਦਾ ਹਾਂ। ਵਿਚਾਰਾ ਤਾਂ ਬੜੀ ਦੇਖ ਕਰ, ਮਿਹਨਤ ਤਾਂ ਮਿਹਨਤ ਚਿੱਟੇ ਨਿਕਲੇ ਪਏ। ਉਹ ਨਹੀਂ ਕਹਿੰਦਾ ਉਹ ਇੱਕ ਮੈਂ ਇੰਸਟਾ ਤੇ ਦੇਖੀ ਸੀ ਕਰਕੇ ਦੇਖਦਾ ਹੁਣ। ਓਏ ਕਰੇ ਹੋ ਜਾ ਲਾਲਾ, ਵਾਹ ਕੀ ਪੋਰੀ ਆ ਤੂੰ। ਨਹੀਂ ਇਹ ਕੀਤਾ ਕੀ ਆ ਵੈਸੇ ਦੱਸਣਾ ਚਾਹ, ਦੇਖੀ ਚੱਲ ਤੂੰ ਬਣਦੀ ਡਾਇਗ੍ਰਾਮ। ਆ ਸ਼ਕਲ ਬਣਾ ਕੇ ਕੁੱਟਣ ਨੂੰ ਬਣਾਇਆ, ਜੇ ਕੁਛ ਮੈਚ ਨੂੰ ਸੀ ਹੋਵੇ। ਓਏ ਓਏ ਰੱਬਾ, ਲੈ ਲੱਤ ਲੰਬੀ ਇਹੀ ਗੇੜ ਤੱਕ ਲੈ ਕੇ ਜਾਣੀ ਆ। ਅੱਜ ਰੱਖਦਾ ਗੇ ਚੱਕ ਬਈ ਦੌੜੀਆ ਦਾ ਯਾਰ ਬਾਲਾ ਹੋ ਗਿਆ। ਦੇਖਿਓ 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 ਨਾਸਾ ਨੂੰ ਕਲੀ ਚਾੜੀ ਪਈ ਆ ਪਤੰਦਰ ਨੇ। ਠੀਕ ਤਾਂ ਸਹੀ ਸਾਰੀ ਦੀ ਕਾਰਵਾਈ ਹੋਣ ਲੱਗੀ ਆ ਇੱਧਰ। ਖੜ ਜਾਓ ਬੁੜਿਆ ਨਿਕਲ ਲੈਣ ਦੋ, ਦੋ ਮਿੰਟ ਖੜ ਜਾਓ। ਲਓ ਬਈ ਕਾਰਵਾਈ ਪੈਣ ਲੱਗੀ ਆ ਤਗੜੀ। ਮੈਂ ਇਹ ਚੀਜ਼ ਦੇਖ ਲਾ ਵਾ ਵੈਸੇ ਤਾਂ। ਯਾਰ ਗਾਂ ਇਹ ਹੋਲੀ ਵਾਲਾ ਰੰਗ ਆ, ਅੱਖਾਂ ਚ ਨਾ ਪਾਓ ਗਾਂ ਹੋਲੀ ਵਾਲਾ ਰੰਗ ਆ ਯਾਰ ਇਹ। ਉਹਦਾ ਨੱਕ ਨੂੰ ਚੜੀ ਆ ਉਹ ਭਰਾ, ਉਹਦਾ ਹਾਲ ਕੀ ਹੋ ਮੈਂ ਸਾਈਡ ਤੇ ਜਦੋਂ ਤਕਲੀ ਪਾਈ ਜਾਂਦੀ ਉਦੋਂ ਨੱਕ ਨੂੰ ਚੜੀ ਜਾਂਦੀ ਹੈ। ਆਏ ਹਾਏ ਉਹ ਵਿਚਾਰਾ, ਉਹ ਦੇਖੀ ਯਾਰ ਗਲਤ ਗੱਲ ਆ ਹਾਲੇ ਉਹ ਦੌੜੀਏ ਗਲਤ ਗੱਲ ਆ। ਵੀਡੀਓ ਪਈ ਆ ਮੇਰੇ ਕੋਲੇ, ਮੂੰਹ ਤਾਂ ਨਾ ਪਾਇਆ ਕਰੋ। ਮੈਂ ਵੈਸੇ ਨੱਕ ਨੂੰ ਚੜੀ ਗਈ ਮੈਂ ਪਹਿਲੇ ਹੀ ਕਹੀ ਗਿਆ ਦੌੜੀਆ ਦੌੜੀਆ ਵੀ ਜਾਣ ਕੇ ਪੂਰਾ ਮੂੰਹ ਦੇ ਵਿੱਚ ਪਾ। ਉਹ ਦੇਖੀ ਯਾਰ ਸਾਹ ਆਉਣਾ ਯਾਰ ਕੀ ਉਹ, ਚੱਲ ਚਲੀ ਯਾਰ ਚਾਹ ਚੂ ਪੀਨੇ ਜਾ ਕੇ ਬੁਰੇ ਹਾਲ। ਉਧਰ ਕੀ ਕਿਹਾ ਪੈਂਪੀ ਇਧਰ ਦੱਸੀ, ਪੁਰਾਣੇ ਚੂਹੇ ਸਾਰੇ ਮਾਰਦੇ ਆ ਨੱਕ ਦੇ ਭਰਾਵਾ। ਉਹ ਕਲੀ ਚੜਦੀ ਬਹੁਤ ਆ, ਬੁਰੇ ਹਾਲ ਕਰੇ ਪਿਆ ਉਹਦੇ ਉਹਦੇ। ਮੈਂ ਇੱਥੇ ਦੇਖੀ ਆ ਨਾ, ਪੰਜਾ ਦੇਖੋ ਕਿੱਥੇ ਛੱਪਿਆ ਹੋਇਆ, ਉਹ ਪੰਜਾ ਬੜਾ ਵਧੀਆ ਛੱਪਿਆ ਹੋਇਆ ਉਹਦੇ ਦਬੜੀ ਵਿੱਚ ਉਹਦੇ। ਤੇਰੇ ਤੋਂ ਸੋਹਣਾ ਹੋਰ ਕੋਈ ਨਾ, ਕਸਮ ਖੁਦਾ ਦੀ ਸੋਹਣੀ ਹੈ ਕਲੀ ਪਈ ਆ, ਕੋਈ ਗੱਲ ਨੀ ਇਹ ਕਲੀ ਪਤਾ ਨੀ ਕਿੰਨੀ ਗੇਰੀ ਪੈਣੀਆਂ। ਡੀ ਬਣਾਤੀ ਓਏ, ਬੀ ਬੀ ਬਣਾ ਦੇ ਓਏ ਬੱਸ। ਇਹ ਤਾਂ ਬਾਈ ਪਾਰਕਿੰਗ ਨੂੰ ਰਾਹ ਛੱਡਿਆ ਦੇਖ। ਹਾਂਜੀ ਬਾਈ ਤੁਸੀਂ ਬੱਸ ਬਣਾ ਰਹੇ ਸੀ, ਬੜੀ ਨੀ ਬੱਸ ਬਾਈ ਤੇ ਬੱਸ ਲਿਖਣ ਲੱਗਿਆ ਸੀ ਬੱਸਾਂ ਦੀ ਪਾਰਕਿੰਗ ਦਾ। ਆਹਦੇ ਤੀਰ ਬਣਾਇਆ ਟੇਢਾ, ਆ ਪੈਂਪੀ ਦੇ ਹੱਥ ਵਾਲੇ ਵਧੀਆ ਕਲੀ ਨੂੰ ਪੈਂਪੀ ਪਤੰਦਰ ਦਾ ਲੈ ਕੇ ਜਾਂਦਾ ਸਿੱਧਾ ਤੀਰ ਜੇ ਰਾਹ ਛੱਡਤਾ ਕਹਿੰਦੇ ਬੱਸਾਂ ਨੂੰ ਇੱਧਰ, ਬਾਕੀ ਸਾਰੇ ਕਲੀ ਪੈ ਗਈ। ਕਲੋਲਾਂ ਕਰਦੇ ਉਹ ਮਿੰਦਾ ਬਲੌਗਰ ਵੀ ਲੱਗਿਆ ਹੋਇਆ।
ਮੈਂ ਅੱਜ ਕੱਲ ਸਨੈਪਚੈਟ ਤੇ ਵੱਧ ਜ਼ੋਰ ਦਿੱਤਾ ਹੋਇਆ, ਸਨੈਪਚੈਟ ਬੜੀ ਵਧੀਆ ਚੱਲਦੀ ਹੈ, ਸਨੈਪਾਈਆਂ ਬਣਾ ਕੇ ਬੜੀਆਂ ਬਾਈ, ਸਨੈਪਚੈਟ ਤੇ ਜਾ ਕੇ ਐਡ ਕਰ ਸਕਦੇ ਹੋ ਗਰੇ ਵਾਲ ਪੈਂਟ ਬਾਈ, ਜੇ ਕਿਸੇ ਨੇ ਕਰਨਾ ਹੋਵੇ ਅੱਬਲ ਮੈਂ ਬਾਈ ਹੋਣੀ ਹੈਗੀ ਆ ਸਾਰੇ ਐਡ ਜਿੱਥੇ ਤੱਕ ਮੈਨੂੰ ਲੱਗਦਾ ਆਸਰਾ ਲੱਗ ਗਿਆ ਓਏ, ਆਸਰਾ ਲੱਗ ਗਿਆ ਓਏ, ਮਿੰਦੇ ਆਸਰਾ ਲਾਦਾ ਭਰਾਵਾ, ਸੌ ਲੱਗੇ ਓਏ, ਯਾਰੀ ਗਦਾਰੀ ਕਰ ਜਾਣ ਸਾਰੇ ਬੰਦੇ ਆ ਇਹਦੇ ਆਏ ਸਾਰੇ ਪੰਗੇ ਕਲੀ ਪਾਉਣ ਕਦੀ ਲੱਗੀ ਆ, ਕਲੀਆਂ ਲਵੇੜੀ ਜਾਂਦੇ ਇੱਕ ਦੂਜੇ ਨੂੰ ਬਾਈ, ਕਹੋ ਨੀ ਕਰਦੇ, ਆਹਦੇ ਹੱਥ ਖਾਲੀ ਆ, ਦੌੜੀ ਉਹਨੂੰ ਡਰਾਉਣਾ ਵਾ, ਉਹ ਖੜਾ ਦੌੜੀ ਆ, ਡਰਪੋਕ ਵਾਲਾ ਇਹ ਦੇਖਿਓ ਭੱਜਦਾ, ਤੂੰ ਬੰਦ ਲਿਆ ਆਪਦੀ ਵਾਰ ਨੂੰ ਵਧੀਆ ਮੀਂਹ ਦਾ ਲਓ ਜੀ, ਕਮਰਿਆਂ 'ਚ ਲਾ ਤਾ ਜੀ ਫੋਨ ਚਾਰਜ, ਫੋਨ ਹੋ ਗਿਆ ਆਪਣਾ ਫੁੱਲ, ਬਟਾ ਫੁੱਲ ਬਹੁਤ ਕੁਛ ਕੀਤਾ ਬਾਈ, ਉੱਧਰ ਚਲੇ ਗਏ ਨਾ, ਹੁਣ ਅਸੀਂ ਵੀ ਚੱਲੇ ਹਾਂ ਉੱਥੇ ਰਿਵਰ ਦੇ ਵਿੱਚ, ਨਦੀ ਆ ਜਿਹੜੀ, ਦਿਖਾਉਣਾ ਤੁਹਾਨੂੰ ਅੱਗੇ ਅੱਗੇ ਹੈਲੀ ਪਈ ਵਾਲੀ ਗੱਲ ਆ, ਹੋਰ ਕੁਛ ਨਹੀਂ, ਇਹਦੇ ਨਾਲ ਅੱਗੇ ਹਟਿਆ ਪਹਿਲਾਂ, ਵਾਲ ਗਿੱਲੇ ਆ, ਮੇਰਾ ਹਾਲੇ ਇਰਾਦਾ ਬਣ ਨਹੀਂ ਹੋਇਆ ਇੱਥੇ ਨਹਾਉਣ ਦਾ, ਮੈਨੂੰ ਐਂ ਉੱਥੇ ਜਾ ਕੇ ਨਹਾਉਂ ਵਾਪਸ, ਮੈਂ ਤਾਂ ਬਾਥਰੂਮ ਵਿੱਚ ਇੱਥੇ ਪਾਣੀ ਦੇਖੋ ਭਾਵ ਨਿਕਲਦੀ ਆ ਉਹਦੇ, ਬੰਦਾ ਰੈਡੀ ਹੋਇਆ, ਇਹ ਪਹਿਲਾਂ ਨਹਾ ਲਈ ਇੱਥੇ, ਦੇਖਦੇ ਕਿੱਥੇ ਨਹਾਉਂਦੇ ਹਾਂ, ਦੇਖੋ ਤਾਂ ਬਾਈ ਇੰਨਾ ਠੰਡਾ ਪਾਣੀ ਆਏ ਹੋਏ, ਇਹਦੇ 'ਚ ਨਹਾਉਣ ਨੂੰ ਜੀ ਕਰਨਾ, ਜੋੜ ਦੂ ਜੜਾ ਦੂ ਜੜਾ, ਭਰਾ ਇੱਥੇ ਨਹਾ ਲਿਆ ਬੰਦਾ, ਤੂੰ ਬਾਈ ਧੱਕਣੀ ਆ, ਚੱਲਦੇ ਸੀਗੇ ਪਹਿਲਾਂ ਅਸੀਂ, ਪਰ ਨਹਾਤੇ ਆਨੰਦ ਆ ਗਿਆ, ਐਡਾ ਕ ਠੰਡਾ ਪਾਣੀ, ਇੰਨਾ ਕੁ ਠੰਡਾ ਪਾਣੀ,
ਉਹ ਮੈਂ ਕਹਿੰਦੇ ਦੂਜਾ ਓਏ ਬਸ ਮੈਂ ਕਹਿੰਦੇ ਦੂਜਾ ਮਾਊਸ ਬ੍ਰਸ਼ ਨਾਲ ਡਰੋਨ ਵਾਲੀਆਂ ਬਾਈ ਵਿਊ ਆਉਂਦਾ ਇੱਥੇ ਹਾਂ ਇੱਕ ਚੀਜ਼ ਦੇਖੋ ਧਿਆਨ ਨਾਲ ਹੁਣ ਇੱਥੇ ਅਸੀਂ ਫਿਰਦੇ ਹਾਂ ਬੱਦਲ ਦੇਖੋ ਸਾਹਮਣੇ ਬੱਦਲ ਕਿੱਥੇ ਆ ਉਹਦੇ ਆ ਵੀ ਆਹ ਬੱਦਲ ਹੀ ਉੱਠਦੇ ਆ ਸਾਹਮਣੇ ਧੁੰਦ ਦੇਖੋ ਜਿਹੜੀ ਆਹ ਵਾ ਬੱਦਲ ਆ ਬੱਦਲ ਹੀ ਉੱਠੀ ਜਾਂਦੇ ਹਰ ਲੈ ਤੇ ਦੱਸੋ ਜੀ ਮੈਨੂੰ ਵੀ ਕਰ ਟਾਈਮ ਆ ਰਿਹਾ ਛੇ ਅਕਤੂਬਰ ਤੋਂ ਬਾਅਦ ਸਾਰੇ ਦਰਸ਼ਕਾਂ ਨੂੰ ਬੇਨਤੀ ਆ ਸਰੂਪਿਆਂ ਨੂੰ ਬੇਨਤੀ ਆ ਕਿ ਆਪਣਾ ਵਧੀਆ ਚੰਗਾ ਸਮਾਂ ਆਉਣ ਵਾਲਾ ਤੇ ਮਾਲਕ ਮਿਹਰ ਕਰੂ ਬਲੌਗਾਂ 'ਚ ਵੀਡੀਓਆਂ 'ਚ ਸਾਰੇ ਕਾਹੇ 'ਚ ਪੈਸੇ 'ਚ ਚੰਗੇ ਸਮੇਂ 'ਚ ਖੁਸ਼ੀ ਜਾਣ ਦੀ ਕਹਿ ਲਓ ਚਿਹਰੇ 'ਤੇ ਰਿਹਾ ਕਰੂ ਚੜ੍ਹਦੀ ਕਲਾ ਰਿਹਾ ਕਰੂ ਇਹਨੂੰ 2.5 ਸਾਲ ਪਹਿਲਾਂ ਕਿਸੇ ਪੰਡਤ ਨੇ ਗਈ ਸੀ ਇਹ ਗੱਲ ਕਹਿੰਦਾ ਤੇਰਾ 2.5 ਸਾਲ ਬਾਅਦ ਚੰਗਾ ਟਾਈਮ ਆਉਣਾ ਮੈਂ ਕਿਹਾ ਵੀ ਜੇ ਮੈਂ ਵੀਡੀਓ ਬਣਾਉਂ ਚੜ੍ਹਾਈ ਹੋਊ ਕਹਿੰਦਾ ਚੜ੍ਹਾਈ ਨਹੀਂ ਹੋਣੀ ਤੇਰੀ ਬੇਇੱਜ਼ਤੀ ਹੋਣੀ ਹੈ ਸਹੁੰ ਲੱਗਿਆ ਗੱਲ ਇਹਨੂੰ 2.5 ਸਾਲ ਪਹਿਲਾਂ ਕਿ ਬਾਬੇ ਨੇ ਕਿਹਾ ਹੁਣ 2.5 ਸਾਲ ਪੂਰੇ ਹੋਣ ਵਾਲੇ ਆ ਤਾਂ ਉਹਦੇ 'ਚ ਆ ਗਿਆ ਕਹਿੰਦਾ ਵੀ ਹੁਣ 2.5 ਅਕਤੂਬਰ ਨੂੰ 2.5 ਸਾਲ ਹੋ ਗਏ ਪੂਰੇ ਕਹਿੰਦਾ ਹੁਣ ਹੋ ਚੜ੍ਹਾਈ ਹੈ ਚਲੋ ਆ ਜਾਓ ਗਰਾਊਂਡ ਦੇ ਸ਼ੂਟ ਲੈਣੇ ਅਸੀਂ ਉਹ ਉੱਤੇ ਜਾ ਕੇ ਉਹ ਕਿਹੜਾ ਝੂਲਾ ਇਹ ਆ ਕੀ ਅੱਜ ਝੂਲਾ ਕਹਿ ਗਿਆ ਕੀ ਬੰਦੇ ਸਾਨੂੰ ਉੱਥੇ ਡਿੱਕੀ ਜਾਂਦੇ ਭਰਾਵਾ ਮੈਂ ਵੀ ਨੀ ਸੀ ਆ ਰਿਹਾ ਪਰ ਬਈ ਆਨੰਦ ਆਇਆ ਧਿਆਨ ਨਾਲ ਦੇਖੋ ਮਾੜਾ ਜਿਹਾ ਦੇਖੋ ਯਾਰ ਤੁਸੀਂ ਜਿਵੇਂ ਕਦੇ ਵੀ ਫੋਨ ਦਾ ਕੈਮਰਾ ਉਹ ਚੀਜ਼ ਕੈਪਚਰ ਨਹੀਂ ਕਰ ਸਕਦਾ ਜਿਹੜਾ ਅਸਲ ਸਕੂਨ ਆ ਨਾ ਬਈ ਇੱਕ ਵਾਰ ਅੰਦਰ ਤਾਂ ਵੜ ਗਏ ਜਦ ਤੂੰ ਕਲਿੱਪ ਬਣਾਈ ਨਹੀਂ ਬਲੌਗ ਨਹੀਂ ਬਣਾਇਆ ਨਾ ਕੋਈ ਰੋਜ਼ ਮੈਂ ਪਹਿਲਾਂ ਅੰਦਰ ਨਹੀਂ ਜਾਂਦਾ ਜਦੋਂ ਅੰਦਰ ਗਿਆ ਫਿਰ ਨਿਕਲਦਾ ਨਹੀਂ ਸੀ ਉੱਪਰ ਚੱਲਦੇ ਯਾਰ ਡਰੋਨ ਲਾਉਂਦੇ ਆ ਯਾਰ ਫੋਨ ਕਿੱਡਾ ਤਕੜਾ ਫੋਨ ਆ ਹੁਣ ਦੇਖ 15 Pro Max ਵਾਲੇ ਉਹ ਚੀਜ਼ ਕੈਪਚਰ ਨਹੀਂ ਕਰਦਾ ਜਿਹੜੀ ਕਰਨੀ ਜਾ ਰਹੇ ਹਾਂ ਪਰ ਅੰਦਰ ਦਾ ਬਹੁਤ ਮਿਸ ਕਰਦਾ ਜਿਵੇਂ ਨਾ ਪਾਣੀ ਆ ਭਾਫ ਜੀ ਹੰਡ ਦੇ ਦੀ ਓਏ ਹੈ ਉਹ ਡੇਵੀ ਬਦਲੀ ਨਹੀਂ ਆ ਥੱਲੇ ਉਹਦੇ ਸਾਹਮਣੇ ਦੇਖੋ ਧਿਆਨ ਨਾਲ ਜੀ ਰੋਕੇ ਦੀ ਬਾਈ ਉਹਦੀ ਪਿੱਛੇ ਕੰਜਰ ਖਾਨਾ ਕਹਿੰਦਾ ਚੱਲੀ ਜਾਣ ਬਹੁਤ ਕਹਿਣ ਵਿਊ ਆ ਯਾਰ ਦੇਖੋ ਧਿਆਨ ਨਾਲ ਪੜਿਆਂ ਦੇ ਬਾਜੀ ਬਾ ਹੁਣ ਸਾਰੀ ਆ ਜਿਹੜੀ ਸੰਗਤ ਆ ਉਹੀ ਫਿਰਦੀ ਜਿਹੜੀ ਇੱਥੇ ਠਾੜ ਚ ਆਈ ਹੋਈ ਆਹ ਦੇ ਨਹੀਂ ਖਾਲੀ ਪਿਆ ਹੁਣ ਚਲੋ ਆਹ ਦੇ ਤਿਆਰ ਹੋਇਆ ਸਪੈਸ਼ਲ ਬੰਦਾ ਵੀਡੀਓ ਲਈ ਡਰੋਨ ਦੇ ਸ਼ੂਟ ਵੀ ਅਸੀਂ ਲੈ ਲਏ ਬਈ ਬਾਲ ਯਾਰ ਪੱਗ ਪੱਗ ਬੰਨੋ ਯਾਰ ਵੀ ਬਣ ਗਿਆ ਹੁਣ ਆਪਾਂ ਹੁਣ ਸਮਾਪਤੀ ਆ ਹੁਣ ਚਾਹੇ ਜਾਂਦੇ ਕੱਪੜੇ ਪਾੜ ਜਾਣ ਸਾਡੇ ਗੱਲ ਨਹੀਂ ਪੜੀ ਹੁਣ ਸਾਡਾ ਕੰਮ ਮੇਰੀ ਇੱਥੇ ਬਾਲਾਂ ਕਰਕੇ ਸੈੱਟ ਜਾਂ ਨਹੀਂ ਹੋਇਆ ਕੰਮ ਡਰੋਨ ਦੇ ਸ਼ੂਟ ਲਿਆ ਬੜੇ ਘੈਂਟ ਘੈਂਟ ਤੇ ਚਲੋ ਇਤਰੀ ਬਣਾਉਣੀ ਆ ਦਾ ਪਾਉਣ ਲੱਗ ਗਏ ਦੇਖੋ ਜੀ ਪਰਨਾ ਬੰਨਦੇ ਦੇਖ ਲਓ ਮੈਂ ਵੀ ਇੱਥੇ ਬੰਨਿਆ ਇੱਥੇ ਬੰਨਿਆ ਹੱਥ ਬਣਵਾਇਆ ਉਸਤਾਦ ਜੀ ਤੋਂ ਤੇ ਬੰਨਿਆ ਗਿਆ ਮੱਲਾ ਆ ਦੋ ਫਿਰ ਸਾਡੇ ਦੂਜੇ ਉਹ ਦੌੜੀ ਹੁਣੀ ਆ ਗਏ ਉਹ ਫਿਰਦੇ ਆ ਆਹ ਖੜੇ ਦੋ ਜਾਣੇ ਮੋਢੇ ਨਹੀਂ ਦਿੱਤੇ ਜਾ ਉਹ ਮੈਂ ਕਹਿੰਦਾ ਭੱਜ ਜਾ ਫੋਨ 'ਚ ਦੇਖੋ ਮੈਨੂੰ ਵੀ ਕੁਛ ਬੰਦੇ ਆ ਫਿਰਦੇ ਆ ਓਏ ਲੱਤ ਨਾ ਮਾਰੀ ਓਹੋ ਅਸੀਂ ਹੁਣ ਆਇਆ ਮੁੜ ਕੇ ਦੁਬਾਰੇ
ਹਾਂ ਡੱਪਿਆ ਭੁੱਲ ਗਏ ਹੁਣ ਜਾਣ ਲੈ ਕਿਸਾ ਕੇ ਜਾਵਾਂਗੇ ਚੌਥੀ ਲਾ ਲਈਏ ਪੱਕੀ ਕਰ ਦੇ ਕੰਮ ਨੀ ਨੜ ਕਸੇ ਜਾਵੇ ਵੀ ਠੀਕ ਆ ਸਰਾਂ ਸਰਾਂ ਨੜ ਡਿੱਗਦਾ ਯਾਰ ਓਹੋ ਬਾਈ ਹੁਣ ਸੋਚਦੇ ਮੈਂ ਕਿਹਾ ਲੋਕਾਂ ਨੇ ਫਿਰ ਉਹੀ ਗੱਲ ਕਹਿਣੀ ਵੀ ਤਾਂ ਹੋਣਾ ਯਾਰ ਢਾਬੀ ਵਾਲੇ ਪਹੁੰਚ ਗਏ ਐਂ ਨੀ ਪਤਾ ਵੀ ਕੱਲ੍ਹ ਦੇ ਧੱਕੇ ਖਾ ਕੇ ਹੁਣ ਦੁਬਾਰੇ ਹੁਣ ਬਈ ਸਾਰਾ ਭਰ ਗਿਆ ਸੰਗਤ ਦੀ ਸੰਗਤ ਇੱਥੇ ਤੱਕ ਜਾਮ ਲੱਗ ਗਿਆ ਮੈਂ ਕਹਿੰਦਾ ਮੋਟਰਸਾਈਕਲ ਵੀ ਦੂਰ ਹੀ ਲੱਗੂ ਹੁਣ ਤਾਂ ਨਾ ਪਿੱਛੇ ਲੱਗੂ ਬਹੁਤ ਨਹੀਂ ਮੋਟਰਸਾਈਕਲ ਨਿਕਲ ਹੀ ਜਾਣਾ ਚੱਕ ਕੇ ਕੱਢ ਲਾਂਗੇ ਨੇੜਿਆਂ ਦੇ ਬੰਦਾ ਵੀਡੀਓ ਬਣਾਉਂਦਾ ਲਓ ਜੀ ਆਪਣਾ ਹੁਣ ਤੱਕ ਬੈਗ ਪਿਆ ਰਿਹਾ ਆਪਣੇ ਛੋਟੇ ਹੱਥੀ ਚ ਟੈਂਪੂ ਚ ਤੇ ਹੁਣ ਚੱਕ ਲਿਆ ਹੁਣ ਰੱਖਣ ਲੱਗੇ ਆ ਗੱਡੀ ਚ ਪਿੰਡੋਂ ਗੱਡੀਆਂ ਵਾਧੂ ਆਈਆਂ ਹੋਈਆਂ ਚੋਪਰ ਨੇ ਲੈ ਆਣੇ ਬੈਗ ਸਾਡੇ ਅਸੀਂ ਆਵਾਂਗੇ ਘੁੰਮ ਫਿਰ ਕੇ ਅੱਗੇ ਹੁਣ ਜਾ ਦੇਖਦੇ ਕਿੱਥੇ ਜਾਂਦੇ ਹਾਂ ਬੈਗਾਂ ਜ਼ਰੂਰਤ ਹੈ ਨਹੀਂ ਜ਼ਰੂਰੀ ਸਮਾਨ ਆਪਾਂ ਇੱਧਰ ਕੱਢ ਲਿਆ ਇਹ ਬੈਗ ਕੱਢ ਕੇ ਟੰਗ ਲਿਆ ਚੱਲੇ ਭਾਲੀ ਇੱਥੋਂ ਫਿਰ ਚੱਲੇ ਬਾਜੀ ਬਾ ਬਾਜੀ ਬਾ ਡਿੱਗੀ ਖੋਲ੍ਹ ਲਓ ਸਮਾਨ ਦੇਖ ਲਈਏ ਕਿ ਸਮਾਨ ਨਾ ਰਹਿ ਜਾਵੇ ਇਕੱਠ ਬਹੁਤ ਹੋ ਗਿਆ ਨਾ ਮੈਂ ਚੱਲ ਬਾਈ ਛੋਟਾ ਇਹ ਰਹਿ ਗਏ ਚੱਲ ਕੋਈ ਗੁਰੂ ਘਰ ਦੇ ਵਿੱਚ ਚੜ੍ਹਾਈ ਬਹੁਤ ਆ ਇਹ ਭਗਵਾਨ ਸਾਹਿਬ ਉੱਪਰਲੇ ਗੁਰਦੁਆਰੇ ਆ ਗਏ ਇਹਦੇ ਵੀ ਕਿੰਨਾ ਘੱਟ ਹੁੰਦਾ ਨਾ ਉਦੋਂ ਮੁਹੱਲੀ ਮੁਹੱਲੀ ਵੀ ਸਾਰਾ ਭਰਿਆ ਹੁੰਦਾ ਇੱਥੋਂ ਹੁਣ ਅੰਦਰ ਦਿਖਾਉਂਦਾ ਵੀ ਉਹ ਬਹੁਤ ਘੈਂਟ ਆ ਗੁਰੂ ਘਰ ਦੇ ਬਈ ਆਹ ਦੇਖੋ ਵਿਊ ਇੱਥੇ ਉਹ ਠਾਠ ਕਿੱਥੇ ਰਹਿ ਗਈ ਉਹ ਦੇ ਉਹ ਦੇ ਉਹ ਦੇ ਉਹ ਦੇ ਉਹ ਦੇ ਸਾਹਮਣੇ ਪੰਦਰਾਂ ਇੰਚ ਜੂਮ ਹੋਇਆ ਪਰ ਬਹੁਤ ਹੋ ਗਿਆ ਯਾਰ ਇੱਥੇ ਐਡੇ ਜੁੱਬਰ ਜੁੱਬਰ ਵਿਊ ਨੇ ਡਰੋਨਾਂ ਵੀ ਛੂਟ ਬਹੁਤ ਘੈਂਟ ਪਰ ਆਪਾਂ ਵੀ ਡਰੋਨ ਵਾਲੇ ਆਪਾਂ ਵੀ ਡਰੋਨ ਵਾਂਗੂ ਖੜੇ ਹਾਂ ਦੇਖ ਤਰ੍ਹਾਂ ਕਿੰਨੇ ਉੱਚ ਖੜੇ ਹਾਂ ਅਰੇ ਪਹਾੜ ਨਹੀਂ ਮੇਰੇ ਹੈਗੇ ਉਹ ਝੂਲਾ ਉਹ ਰੇ ਝੂਲਾ ਹਨਾ ਉਹ ਦੂਜੀ ਹੱਥ 'ਚ ਉਹ ਪੁਲ ਜਿਹਾ ਉਹੀ ਜਗ੍ਹਾ ਦਾ ਨਹੀਂ ਉਹਦਾ ਹੁੰਬਾ ਟਾਵਰ ਆ ਉਹ ਨਹੀਂ ਦਿਖਦੀ ਉਹਦਾ ਕਿੱਥੇ ਪਿੱਛੇ ਰਹਿ ਗਈ ਲਓ ਜੀ ਗੈਂਗ ਫਿਰਦੀ ਆ ਮੋਟਰਸਾਈਕਲਾਂ ਦੇ ਆਸੇ ਪਾਸੇ ਉਹ ਪਹਿਲਾਂ ਦੌੜੀ ਵਾਲੇ ਮੋਟਰਸਾਈਕਲ ਦੇ ਉੱਤੇ ਬੈਠੇ ਪੰਜਾਂ ਨਾਲ ਸੁੱਤੀ ਚੱਕ ਕੇ ਚੱਕਣੇ ਪੈਣੇ ਆ ਮੋਟਰਸਾਈਕਲ ਨਹੀਂ ਤਾਂ ਬੱਸ ਕਰਾ ਦਿੰਦੇ ਜੇ ਪਿੱਛੇ ਪੈ ਜਾਣ ਮੋਟਰਸਾਈਕਲ ਦੇ ਪਰਲੇ ਪਾਸੇ ਫਿਰਦੇ ਆ ਮਾੜਾ ਨੇੜੇ ਆ ਜਾਓ ਉਹਦਾ ਹੀ ਪੈ ਗਿਆ ਸੀਗਾ ਤੇਰੇ ਮੋਟਰਸਾਈਕਲ ਉੱਤੇ ਹੀ ਬੈਠੇ ਸੀ ਮਸਾਂ ਨਿਕਲੇ ਆ ਉਹ ਨਾ ਪਿੱਛੇ ਪਿੱਛੇ ਆ ਜਾਣ ਲੋਕ ਤਾਂ ਲੈ ਚਲੋ ਜੀ ਮਿਲਦੇ ਆ ਰੇ ਬਾਈ ਮਿੰਦਾ ਔਖਾ ਹੋ ਗਿਆ ਆ ਗਿਆ ਮੋੜ ਉਹੀ ਜਿਹੜੀ ਮੈਂ ਗੱਲ ਕਰਦਾ ਸੀ ਕੱਲ੍ਹ ਪਿਛਲੇ ਵਲੋਗ 'ਚ ਇਹ ਉਹੀ ਮੋੜ ਆ ਹੋਰ ਜੇ ਕਦੇ ਉਹ ਪਰਲਾ ਮੋੜ ਜਾ ਲੈਣ ਦਿੰਦੇ ਸਾਨੂੰ ਟਰੈਕਟਰ ਨਾ ਰੋਕਦੇ ਬਚ ਗਏ ਸੀ ਆਪਾਂ ਸਾਨੂੰ ਆਹ ਰਾਹ ਪਾ ਦੇਣਾ ਇੱਧਰ ਨੂੰ ਜਾਂਦਾ ਇਹ ਅੱਗੇ ਆ ਕੇ ਰੋਡ ਮੌਕੇ ਆਉਂਦਾ ਦਰਿਆ ਦੇ ਵਿੱਚ ਨਹੀਂ ਕੱਢਣਾ ਪੈਂਦਾ ਸੁੱਚ ਆਉਣੀ ਪਈ ਆ ਅਸੀਂ ਪੀ ਕੇ ਹਟੇ ਹਾਂ ਨਿੰਬੂ ਪਾਣੀ ਮਿੰਦੇ ਨੂੰ ਘਬਰਾ ਪੈ ਗਿਆ ਉਹ ਮਿੰਦੇ ਉਹ ਮਿੰਦੇ ਠੀਕ ਆ ਨਿੰਬੂ ਪਾਣੀ ਪਿਲਾਇਆ ਇਹਨੂੰ ਆਪਣੇ ਹੋਣੀ ਹੋਇਆ
ਇੰਨਾ ਕੁ ਪਾਣੀ ਅੱਗੇ ਜਾਈ ਜਾਂਦਾ ਜੀ, ਉਹ ਅੱਗੇ ਨਾ ਜੀ ਦਰਿਆ ਦੇ ਇਹਦੇ ਅੰਦਰ ਦੀ ਕ੍ਰੋਸ ਕਰਨ ਲੱਗੇ ਹੋਏ ਸੀ ਉੱਧਰ ਜਿੱਧਰ ਆਪਾਂ ਲਿਖਿਆ ਨੋਟ ਕਰਿਆ ਜੀ ਨਾ ਕਿੰਨੇ ਕਿਲੋਮੀਟਰ ਸੀਗੀ ਉਦੋਂ ਦੌੜੀ ਹੋਣੀ ਵੀ ਆ ਗਈ। ਇੱਕ ਟੈਂਕੀ ਜਾਣੀ ਫੁੱਲ ਸੀਗੀ, ਰਿਜ਼ਰਵ ਲੱਗਿਆ ਹੁਣੀ। ਦੇਖਾਂ ਯਾਰ ਕਿੰਨੇ ਮਿੰਟ ਕਿਲੋਮੀਟਰ ਕੱਢ ਗਈ, 604 ਏ ਆਪਾਂ ਅੱਗੇ ਪਿੱਛੇ ਦੇਖੇਗਾ 600 ਦੇ, ਮੰਨ ਲਾ 600 ਦੇ ਤੁਰੇ ਹੋਵਾਂਗੇ ਆਪਾਂ, ਜਾਣੀ ਜਿਹੜਾ ਪਿੱਛੇ 804 ਆ ਅਤੇ ਇਹ ਤੁਰੇ ਹੋਵਾਂਗੇ 600 ਦੇ। 200 ਕਿਲੋਮੀਟਰ ਚੱਲਿਆ ਟੈਂਕੀ ਨਾਲ, ਜਾਣੀ ਹੁਣ ਰਿਜ਼ਰਵ ਦੇ ਵਿੱਚ ਲਾ ਗਿਆ ਟੈਂਕੀ ਜਮ੍ਹਾਂ ਪੋਲੀ ਢੱਕਣ ਤੱਕ। ਹੁਣ ਇੱਕ ਵਾਰ ਦੁਬਾਰੇ ਆਪਾਂ ਫੁੱਲ ਕਰਾ ਲੈਣੀ ਹੈ ਅਤੇ ਪਿੰਡ ਚਲੇ ਜਾਊ ਨਾਲੇ ਨਾਲੇ ਪਹਾੜਾਂ ਪਹੁੜਾਂ ਚੱਲੀ ਗਿਆ ਚੱਲ, ਹੁਣ ਤਾਂ ਹੁਣ ਤਾਂ ਟੈਂਕੀ ਖਾਣੀ ਵੀ ਨਹੀਂ ਇਹਨੇ, ਹੁਣ ਤਾਂ ਹਿਸਾਬ ਦੇ ਖਾਊ ਪਰ ਐਂ ਚੱਲ ਫੋਲੀ ਕਰਾ ਲੈਂਦੇ ਹਾਂ। ਉਹ ਹੋਊਗਾ ਆਪਣਾ ਚੱਲਣਾ ਹੀ ਆ ਬਾਅਦ ਪਿੰਡ ਵੀ ਕਿਤੇ ਕਿਤੇ ਪੈਂਦਾ ਦੇਖਦੇ ਹਜ਼ਾਰ ਦਾ ਕਰਦੇ ਬਾਈ ਪੂਰਾ ਉਹ ਪੰਨੇ ਨਾ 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 ਡੁੱਲੂ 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 ਉਹ ਨਹੀਂ ਡੁੱਲਦਾ ਵਾ ਉਹੀ ਡੁੱਲ ਪੈਂਦਾ ਤਾਂ ਗਿਆ ਸੌਂਗ ਤਾਂ ਜੀ ਲਓ ਜੀ। ਅੱਜ ਇੱਕ ਹੋਰ ਉਹ ਕੱਢਿਆ ਇਹਦੀ ਐਵਰੇਜ ਕੱਢੀ, ਹੁਣ ਇਹ ਮੰਨ ਲਓ ਵੀ 604 ਕਦੇ ਮੈਂ ਉਹ ਫੋਟੋ ਕਰੀ ਸੀ ਇਹਦੀ ਅਤੇ ਉਦੋਂ ਚੱਲ 600 ਤੋਂ ਘੱਟ ਹੋਊ ਯਾਰ, 600 ਕਿਲੋਮੀਟਰ ਹੋਊਗਾ ਜਾਣੀ ਉਦੋਂ ਹੈ ਨਾ ਪਿੱਛੇ, ਜਾਣੀ ਹਿਸਾਬ ਜਿਹਾ ਲਾਇਆ ਯਾਰ 215 ਕਿਲੋਮੀਟਰ ਦੇ ਹਿਸਾਬ ਨਾਲ ਮੈਂ ਕੱਢੀ ਐਵਰੇਜ, 10 ਲੀਟਰ ਤੇਲ ਪੈ ਗਿਆ। ਇਹਨੇ ਐਵਰੇਜ ਕੱਢੀ ਆ 21 ਦੀ, ਜੇ ਇਹ 215 ਕਿਲੋਮੀਟਰ ਚੱਲਿਆ ਹੋਇਆ ਇੱਦੂ 5 ਘੱਟ ਚੱਲ ਜੂ ਜਾਂ 5 ਕੁ ਵੱਧ ਚੱਲਿਆ ਹੋਊ ਯਾਰ, ਵੱਧ ਤੋਂ ਵੱਧ 220 ਕਿਲੋਮੀਟਰ ਚੱਲਿਆ ਹੋਊ ਵੱਧ ਤੋਂ ਵੱਧ, ਜਾਣੀ 21 ਬਾਈਕ ਦੇ ਆਸ ਪਾਸ ਐਵਰੇਜ ਕੱਢੀ ਆ ਇਹਨੇ ਬੁਲਟ ਨੇ। ਇਹ ਆ ਪੁਰਾਣੇ ਮਾਡਲ ਕੇ ਲਓ ਜੀ, ਆਹ ਲਾਈਏ ਹੁਣ ਉਹਨਾਂ ਨੂੰ, ਅਸੀਂ ਪਹੁੰਚ ਗਏ ਅਨੰਦਪੁਰ ਸਾਹਿਬ, ਮੈਨੂੰ ਆ ਗਏ ਨਹੀਂ ਆਏ ਵਲੋਗ, ਮੈਨੂੰ ਪਤਾ ਨਹੀਂ ਯਾਰ ਕਿੱਡਾ ਕੁ ਬਣੀ ਜਾਂਦਾ ਕਿੱਡਾ ਕੁ ਨਹੀਂ, ਅਤੇ ਬਣੀ ਜਾਂਦਾ ਯਾਰ ਪਰ ਬਾਅਦ 'ਚ ਦੇਖਾਂਗੇ ਵੱਡਾ ਵੱਡਾ ਹੋਇਆ ਜਾ ਜਾ ਦੇਖ ਲਿਓ। ਮੋਟੋ ਵਲੋਗ ਦੇ ਆਪਾਂ ਕਾਮਯਾਬ ਨਹੀਂ ਹੈਗੇ, ਆਪਾਂ ਟਰੈਕਟਰਾਂ ਲਈ ਹੈਗੇ, ਜਗ੍ਹਾ ਤਾਂ ਦੇਖੀਆਂ ਹੋਈਆਂ ਸਭ ਨੇ ਬਸ ਉਹੀ ਦਿਖਾਈ ਜਾਂਦਾ ਅਤੇ ਬੰਦੇ ਆ ਰਹੇ ਸਾਡੇ ਪਿੱਛੇ। ਲਾਈਏ ਯਾਰ ਪਾਰਕਿੰਗ 'ਚ, ਨਹੀਂ ਤਾਂ ਉਹਨਾਂ ਕਹਾ ਪਾਰਕਿੰਗ 'ਚ ਆ ਜਾਓ ਬੈਠ ਲਈਏ ਆਪਾਂ। ਮੀਂਹ ਆ ਗਿਆ, ਮੀਂਹ ਆ ਗਿਆ, ਉਹ ਕਣੀਆਂ ਪੈਣ ਲੱਗ ਗਈਆਂ ਕਣੀਆਂ। ਐਵਰੇਜ ਬਹੁਤ ਘੱਟ ਕੱਢੀ ਜਾਂਦੇ ਬਾਈ, ਜੇ ਹਿਸਾਬ ਲਈਏ ਆਪਾਂ 21 ਦੀ ਐਵਰੇਜ ਨਾ, 21 ਦੀ ਐਵਰੇਜ ਮੋਟਰਸਾਈਕਲ ਹੀ ਬਹੁਤ ਘੱਟ ਆ ਜੇ ਹਿਸਾਬ ਜਿਹਾ ਲਈਏ ਆਪਾਂ। ਲਿਆ ਕੇ ਪਾਰਕਿੰਗ 'ਚ ਲਾ ਦੇ ਯਾਰ, ਖੱਲੀਆਂ ਪਈਆਂ ਪਈਆਂ, ਆਹ ਚੀਜ਼ਾਂ ਐਡੀਆਂ ਕੈੜੀਆਂ ਹੋਈਆਂ ਪਈਆਂ, ਪਾਰਕਿੰਗ 'ਚ ਲਾ ਦੇ ਮੋਟਰਸਾਈਕਲ। ਸਟੈਂਡ ਮੈਂ ਵੱਡਾ ਹੀ ਲਾਇਆ ਇਹਦੇ ਨਾ, ਟੈਂਕੀ ਫੁੱਲ ਚੋਣ ਤੋਂ ਬਾਅਦ ਕੁਛ ਟਾਈਮ ਲਾਉਣਾ ਪੈਣਾ ਰੰਗ, ਇੱਥੋਂ ਐਂ ਤੇਲ ਡੁੱਲਦਾ, ਰੰਗ ਦਾ ਹੀ ਫਰਕ ਪਾਇਆ ਪਿਆ ਪਿੰਦਰ ਦਾ। ਐਂ ਹਮੇਸ਼ਾ ਫੁੱਲ 'ਤੇ ਹੁੰਦੀ ਹੈ ਜਦੋਂ ਉਹ ਐਂ ਹੁੰਦਾ ਆਪਾਂ ਫੁੱਲ ਕਰਾ ਲਓ ਵੀ ਚੱਲੀ ਚੁੱਲੀ ਜਾਣਾ ਵੀ ਆਪ ਹੀ ਹੋ ਜਾਂਦਾ ਹੈ ਨਾ, ਅਤੇ ਉਹ ਮੈਂ ਸਿੱਧਾ ਲਾ। ਚਲੋ ਚੱਲਦੇ ਹਾਂ ਅੰਦਰ, ਸਾਡੇ ਕੋਲ ਸਮਾਨ ਬੜਾ ਹੈ ਨਹੀਂ ਯਾਰ, ਖੱਲੀਆਂ ਪਈਆਂ ਹੋਇਆ, ਮੈਂ ਤਾਂ ਤੁਰ ਨਹੀਂ ਹੁੰਦਾ। ਚਲੋ ਚੱਲੀਏ ਕਿ ਅੰਦਰ ਇੱਕ ਵਾਰ।
ਹੁਣੀ ਹੁਣੀ ਲੱਗ ਗਈ ਸੀ ਆਈਟਮ ਮਿੰਦੇ ਨੇ ਤਾਂ ਰਿਕਾਰਡ ਮਿੰਦੇ ਰਿਕਾਰਡ ਕੀਤਾ ਬਾਜ ਪੈ ਗਏ ਸੀ ਤਿੰਨ ਡਰੋਨ ਨੂੰ ਮਸਾ ਲਾਇਆ ਜਾਣੀ ਲਹਿ ਗਿਆ ਮੈਨੂੰ ਪਤਾ ਦਿਲ ਬਾਹਰ ਆਉਂਦਾ ਸੀ ਮੇਰਾ ਉਹਨਾਂ ਨੇ ਗੇੜੇ ਕੱਢੇ ਆ ਸਿੱਕਣ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੇ ਉਹਨਾਂ ਨੂੰ ਉਹਨਾਂ ਨੂੰ ਐਂ ਲੱਗੇ ਵੀ ਪੰਛੀ ਨਵਾਂ ਕਢਾ ਗਿਆ ਪਰ ਵੀਡੀਓ ਬਣਾਉਣੀ ਚੱਲ ਫਿਰ ਕੁਛ ਬਣੀ ਦੇਖੋ ਵੀ ਤੁਸੀਂ ਇੰਸਟਾਗ੍ਰਾਮ 'ਤੇ ਦੇਖ ਲਈ ਆਉਣਗੇ ਆਪਾਂ ਨੂੰ ਹੁਣ ਤੱਕ ਜਦੋਂ ਤੱਕ ਬਲੌਗ ਪੈਣਾ ਵਾ ਅਤੇ ਠੀਕ ਆ ਬਾਕੀ ਅਨੰਦਪੁਰ ਸਾਹਿਬ ਸੀ ਲਓ ਜੀ ਸਟੋਪ ਹੀ ਲਾਉਂਦੇ ਹੁੰਦੇ ਹਾਂ ਇੱਥੇ ਰੋਗ ਸੀ ਗੇ ਲਿਫਾਫਾ ਉਵੇਂ ਆ ਗਿਆ ਓਏ ਉਹ ਲਿਫਾਫਾ ਚਾੜਿਆ ਸੀ ਮੈਂ ਪਲੱਗ 'ਤੇ ਆਉਂਦੇ ਬੰਦੇ ਮੁੜ ਕੇ ਚਲੋ ਜੀ ਚਲੋ ਪਾਓ ਚੱਲ ਲੇ ਬਾਬਾ ਗੁਰਦਿੱਤਾ ਹੀ ਜਾਣਾ ਹੁਣ ਚਾਬੀ ਕਿੱਥੇ ਗਈ ਬਾਜੀ ਵਾਹ ਲਓ ਜੀ ਬਾਬਾ ਗੁਰਦਿੱਤਾ ਜੀ ਦੇ ਹੀ ਮੱਥਾ ਟੇਕ ਲਿਆ ਹੁਣ ਅਸੀਂ ਜਾਣਾ ਕੀ ਬਾਈ ਲੱਤਾਂ ਕੀ ਦੂਰ ਸਾਹਿਬ ਜਾਣਾ ਹੁਣ ਬਾਈ ਲੱਤਾਂ ਵੀ ਐਨ ਫੁੱਲ ਬੜਾ ਫੁੱਲ ਬਸ ਹੁਣ ਤਾਂ ਐਂ ਆ ਵੀ ਬੈਠਾ ਰਹਿਣ ਤੋਂ ਬਾਅਦ ਘਰੇ ਲਿਆ ਕੇ ਪਾ ਦਿਓ ਥੱਲੀਆਂ ਜਿਹੜੀਆਂ ਇੰਨੀਆਂ ਗੰਦੀਆਂ ਵੀ ਗੱਲਾਂ ਛੱਡੋ ਥੱਲੇ ਆਹੋ ਬਸ ਆ ਬਾਈ ਬੱਕੀਆਂ ਦੀ ਉਦੋਂ ਦੇਖ ਲਓ ਅਸੀਂ ਇੱਧਰ ਨੂੰ ਆ ਰਹੇ ਸੀਗੇ ਬਾਬਾ ਗੁਰਦਿੱਤਾ ਜੀ ਦੇ ਬਾਬਾ ਬੁੱਢਣ ਸ਼ਾਹ ਜੀ ਦੇ ਅਸੀਂ ਇੱਧਰ ਨੂੰ ਆ ਰਹੇ ਸੀ ਉਦੋਂ ਜਦੋਂ ਸੱਟ ਲੱਗੀ ਆ ਉੱਥੋਂ ਨਿਕਲ ਗਏ ਉਹਦੇ ਪੈਂਪੀ ਕਿਵੇਂ ਇਸ਼ਾਰੇ ਕਰਦਾ ਮੇਰੇ ਵੱਲ ਵੀ ਦੇਖੋ ਉਹਨੂੰ ਸਾਰੇ ਬੈਠੇ ਆ ਅਤੇ ਇੱਧਰ ਨੂੰ ਆ ਰਹੇ ਸੀ ਮੈਂ ਚਲ ਮੇਰਾ ਸੱਟ ਲੱਗ ਗਈ ਟਰੈਕਟਰ ਵਾਲੀ ਇਹਨਾਂ ਕੋਲ ਚਲਾਇਆ ਗਿਆ ਸਾਰਿਆਂ ਕੋਲ ਮੈਂ ਇਹਨਾਂ ਨੂੰ ਸੁਣਿਆ ਕਿ ਉਦੋਂ ਕਿਹਾ ਨਹੀਂ ਮੈਂ ਕਹਾਇਆ ਕਿਸੇ ਤੋਂ ਕੀ ਕਰਿਆ ਮੈਂ ਕਿਹਾ ਮੱਥਾ ਟੇਕ ਲਓ ਤੁਸੀਂ ਸਾਰੇ ਵੀ ਜਾਣੀ ਇਹਨਾਂ ਨੂੰ ਕਿਹਾ ਆਪਣ ਤਾਂ ਆਪਣਾ ਸੁਰ ਤੋਂ ਬਾਹਰ ਸੀ ਅਤੇ ਇਹਨਾਂ ਨੇ ਮੈਨੂੰ ਟੇਕਿਆ ਕਿਸੇ ਨੇ ਕਹਿੰਦੇ ਪੈਂਡੀ ਚੱਲਦੇ ਹਾਂ ਫਿਰ ਆ ਜਾਵਾਂਗੇ ਅੱਜ ਇੱਕ ਤਾਂ ਵੀ ਅਸੀਂ ਸਾਰਾ ਟੇਕ ਕੇ ਚੱਲੇ ਆਉਂਗੇ ਉਦੋਂ ਰਹਿ ਗਏ ਜਦੋਂ ਹੋਲੇ ਮਹੱਲੇ ਦੇ ਆਏ ਸੀ ਦੇਖਦੇ ਹਾਂ ਕਿੱਥੇ ਜਾਣਾ ਚਾਹੀ ਜਾਂਦੇ ਕਹਿੰਦੇ ਬਸ ਸੋਚੀ ਗਿਆ ਵੇ ਓਏ ਅੱਗੇ ਵੀ ਨੰਗ ਸਿੰਘ ਖੜੇ ਆ ਦੇਖ ਲਾ ਸਹੀ ਗੱਲ ਆ ਮਿੰਦੇ ਨਾਲ ਵੱਧ ਸਪੀਡ ਤੇ ਜਾ ਰਿਹਾ ਬਾਈ ਉਹ ਚੱਲ ਤੂੰ ਵੀ ਚਲੇ ਜਾ ਹੁਣ ਹੁਣ ਤਾਂ ਬਾਈ ਲੱਤਾਂ ਨੀ ਬਸ ਤੂੰ ਵੀ ਜਾਣਾ ਬਾਈ ਜਾ ਸਕਦਾ ਮੈਂ ਜਾਵਾਂ ਮੈਨੂੰ ਉੱਧਰ ਦੀ ਆ ਕੇ ਚੱਕ ਲਾਂਗਾ ਕਿੱਧਰ ਦੀ ਆ ਕੇ ਉੱਪਰ ਦੀ ਆ ਥੱਲੇ ਹੀ ਆਉਣਾ ਵਾ ਆਹ ਕਿਵੇਂ ਆਉਣਗੇ ਫਿਰ ਥੱਲੇ ਕਿੱਥੇ ਆ ਇਹ ਮੈਨੂੰ ਪਤਾ ਨਹੀਂ ਥੱਲੇ ਕਿੱਥੇ ਆ ਮੋਟਰਸਾਈਕਲ ਉਤਾਰ ਲੈਣੇ ਫਿਰ ਤਾਂ ਇੱਥੋਂ ਚਲੀਏ ਮੈਂ ਤਾਂ ਬਾਬਾ ਮੇਰੇ ਤੋਂ ਜਾ ਨਹੀਂ ਬਹੁਤ ਬੁਰਾ ਹਾਲ ਆ ਜਮਾ ਨਹੀਂ ਤੌਰ ਹੁੰਦਾ ਫਿਰ ਮੋਟਰਸਾਈਕਲ ਦਾ ਉੱਧਰ ਖੜਾ ਨਾ ਤੇ ਸੜਕ 'ਤੇ ਆ ਜਾ ਫਿਰ ਚੱਲ ਮੈਂ ਉੱਧਰ ਦੀ ਆ ਜਾਣਾ ਘੁੰਮ ਕੇ ਬਸ ਆ ਬਾਈ ਮੈਂ ਤਾਂ ਆਹ ਪੌੜੀ ਚੜ੍ਹਨ ਲੱਗੇ ਮੌਤ ਪਈ ਜਾਂਦੀ ਆ ਇੰਨਾ ਤਾਂ ਕਿ ਹੁਣ ਵੀ ਨਹੀਂ ਹੋਣਾ ਓਹੋ ਮੈਂ ਉਹ ਖੜਾ ਮੋਟਰਸਾਈਕਲ ਵੀ ਜਮਾ ਨੇੜੇ ਲੱਗਿਆ ਅੰਦਰ ਤੋਂ ਵੀ ਅੰਦਰ ਜੀ ਉਹ ਸਾਰੇ ਪੌੜੀਆਂ ਉੱਤਰ ਕੇ ਆਏ ਖਣੀ 150 ਪੌੜੀ ਬਣੇ ਵਾਲੀ ਕਿੰਨੀ ਸੀਗੀ ਅਸੀਂ ਮੋਟਰਸਾਈਕਲ ਲੈ ਕੇ ਸਿੱਧਾ ਹੀ ਆ ਗਏ ਰੋਡ ਦੇ ਉੱਤੇ ਦੀ ਹੁਣ ਦੁਬਾਰੇ ਪੌੜੀਆਂ ਚੜ੍ਹ ਕੇ ਤਾਂ ਨੂੰ ਗਏ ਹੋਏ ਆ ਜਾਣੀ ਜਾ ਰਹੇ ਹੋਣਗੇ ਹੁਣੀ ਨਿਕਲੇ ਇੱਥੋਂ ਮੋਟਰਸਾਈਕਲ ਚੱਕ ਕੇ ਲੈ ਜਾਣਾ ਇਹਨਾਂ ਨੇ ਅਸੀਂ ਮੋਟਰਸਾਈਕਲਾਂ 'ਤੇ ਆ ਗਏ ਸਿੱਧਾ ਹੀ ਐਡੀ ਮਾੜੀ ਕਰਦੇ ਆ ਮੈਂ ਉੱਥੋਂ ਮੁੜ ਕੇ ਗਿਆ ਸੀ ਉੱਥੋਂ ਮੋਟਰਸਾਈਕਲ ਘੁੰਮਾ ਕੇ ਉੱਥੇ ਚਲੇ ਗਏ ਥੱਲੇ ਵਾਲੇ ਬੰਦੇ ਕਰਦੇ ਆ ਪੌੜੀ ਚੜ੍ਹ ਕੇ ਫਿਰ ਉੱਤੇ ਲਿਆ ਇੱਧਰ ਜੀ ਇੱਧਰ ਕਿੱਧਰ ਚਲੇ ਗਏ ਟੇਕ ਲਿਆ ਆ ਤੁਸੀਂ ਉੱਪਰ ਮੋਟਰ ਉੱਪਰ ਖੜਾ ਵੱਡਾ ਠੀਕ ਆ ਜੀ ਇੱਧਰ ਮੱਥਾ ਟੇਕਣਾ ਕਹਿੰਦੇ ਤਾਂ ਲਿਆ ਜੀ ਬਸ ਹੋ ਗਈ ਓਏ ਪੌੜੀਆਂ ਬੜੀਆਂ ਸੀ ਬੰਦਰ ਦੀਆਂ ਸਿਰਿਹਾ ਨਹੀਂ ਸੀਰ ਇੱਥੋਂ ਪਤਾ ਲੱਗੀ ਆਪਾਂ ਨੂੰ ਗੱਲ ਆਹ ਤੀਰ ਸਾਹਿਬ
ਗੁਰਦੁਆਰਾ ਜੇ ਕਿਸੇ ਨੂੰ ਨਾ ਪਤਾ ਹੋਵੇ ਇਹਦਾ ਇਤਿਹਾਸ ਦੱਸ ਦੇ ਕਿਉਂਕਿ ਸਾਨੂੰ ਹੁਣੀ ਹੁਣੀ ਬਾਬਾ ਜੀ ਨੂੰ ਪੁੱਛਿਆ ਸਪੈਸ਼ਲ ਅਸੀਂ ਇੱਥੋਂ ਛੇਵੇਂ ਪਾਤਸ਼ਾਹ ਜੀ ਨੇ ਤੀਰ ਛੱਡਿਆ ਸੀਗਾ ਇਹ ਕਹਿ ਕੇ ਵੀ ਜਿੱਥੇ ਜਾ ਕੇ ਤੀਰ ਰੁਕੂਗਾ ਵੀ ਉੱਥੇ ਸਾਡਾ ਸੰਸਕਾਰ ਹੋਵੇ ਜਿਵੇਂ ਹੈ ਨਾ ਅਤੇ ਬਾਬਾ ਜੀ ਨੇ ਇੱਥੋਂ ਤੀਰ ਛੱਡਿਆ ਸੀ ਕੀਰਤਪੁਰ ਸਾਹਿਬ ਜਾ ਕੇ ਡਿੱਗਿਆ ਸੀਗਾ ਇਹ ਹਿਸਾਬ ਲਾ ਲਓ ਤੁਸੀਂ ਇਹ ਇਤਿਹਾਸ ਆ ਅੱਜ ਦਾ ਮਰੋਤਾ ਬਾਬਾ ਜੀ ਦੇ ਨਾਲ ਹੀ ਹੈ ਤੁਹਾਨੂੰ ਪਤਾ ਲੱਗੀ ਗੱਲ ਇਹ ਤਾਂ ਉਹ ਮੈਂਬਰ ਉਹਦਾ ਦਿਲ ਬਣਿਆ ਹੋਇਆ ਪੁੱਠਾ ਦਿਲ ਉਹਦੇ ਪੱਥਰ 'ਤੇ ਪੁੱਠਾ ਦਿਲ ਐਂ ਦੇਖੋ ਪੁੱਠਾ ਦਿਲ ਦਿਲ ਨਹੀਂ ਦਿਲ ਓਕੇ ਜੀ ਪਹੁੰਚੀ ਕੀਰਤਪੁਰ ਸਾਹਿਬ ਆ ਗਏ ਇੱਥੇ ਆ ਕੇ ਤੀਰ ਡਿੱਗਿਆ ਜੀ ਉੱਥੋਂ ਕਲਿੱਪ ਕੱਟੀ ਮੈਂ ਅੱਜ ਪਤਾ ਲੱਗਿਆ ਇਤਿਹਾਸ ਐਂ ਬਥੇਰੀ ਵਾਰ ਅੱਜ ਪਤਾ ਲੱਗਿਆ ਕੀਰਤਪੁਰ ਸਾਹਿਬ ਤੋਂ ਵੀ ਮੈਂ ਅੱਜ ਮੈਨੂੰ ਜਿੱਥੇ ਤੱਕ ਯਾਰ ਮੈਨੂੰ ਲੱਗਦਾ ਮੈਂ ਪਹਿਲੀ ਵਾਰ ਆਇਆ ਮੈਂ ਫਿਰ ਕਾਫੀ ਗੱਲਾਂ ਜਿਹਨੂੰ ਜਿਹਨੂੰ ਪਤਾ ਸੀਗੀ ਉਦੋਂ ਤੋਂ ਪੁੱਛੀ ਗਿਆ ਆਸੇ ਪਾਸੇ ਪੁੱਛੀ ਗਿਆ ਸਾਰਾ ਪਤਾ ਲੱਗਿਆ ਅੱਜ ਮੈਨੂੰ ਕਾਫੀ ਗੱਲਾਂ ਪਤਾ ਲੱਗੀਆਂ ਸੁਣਦੇ ਬਹੁਤ ਅਸੀਂ ਅਤੇ ਹੁਣ ਤੁਰ ਪਏ ਚੋਬਰ ਹੋਣੀ ਇਹ ਵੀ ਹੌਲੀ ਹੌਲੀ ਬਸ ਹੁਣ ਬਸ ਇੱਥੇ ਚੱਲੇ ਪਿੰਡ ਨੂੰ ਆ ਜਾਂ ਇੱਥੋਂ ਚੱਲ ਕੇ ਸਿੱਧਾ ਹੁਣ ਪਿੰਡ ਹੀ ਰਹਾਂਗੇ ਜਾਂ ਸ਼ਹਿਰ ਕਹਿੰਦੇ ਵੀ ਚਮਕੌਰ ਸਾਹਿਬ ਪ੍ਰਸ਼ਾਦੇ ਛਕ ਲਈਏ ਦਾਦਾ ਜੀ ਪਿੰਡ ਹੀ ਦੇਖਾਂਗੇ ਹੁਣ ਤਾਂ ਸਿੱਧਾ ਜਾ ਕੇ ਵੀ ਪਿੰਡ ਦੇ ਕਿਵੇਂ ਹਾਲ ਪੁੱਤਰ ਨੂੰ ਜੀ ਨਹੀਂ ਕਰਨ ਚਲੋ ਜੀ ਚੱਲੀਏ ਚਲੋ ਇੱਥੋਂ ਓਏ ਸ਼ਿੰਦਰ ਮੈਨੂੰ ਕਹਿੰਦਾ ਕਹਿੰਦਾ ਦੇਖ ਸਾਰਾ ਲਿਪੜ ਗਿਆ ਕੀ ਦੱਸੀਏ ਵੀ ਰੰਗ ਆ ਇਹਦਾ ਇਹ ਲਿਪੜਿਆ ਨਹੀਂ ਹੈਗਾ ਸਾਰੀ ਬ੍ਰੇਕ ਤੇਰੇ ਵਾਲੇ ਨੇ ਹੁਣ ਤੱਕ ਇਹਦਾ ਬੁਲਟ ਦੇ ਬਰਾਬਰ ਹੀ ਆ ਗਿਆ ਆ ਯਾਰ ਮੋਟਰਸਾਈਕਲ ਨਾਲ ਯਾਰ ਫੜ ਕੇ ਕਹਿੰਦੇ ਉਹ 300 ਦਾ ਤੇਲ ਪੀਤਾ ਕਹਿੰਦਾ ਕਹਿੰਦਾ 300 ਦਾ ਤੇਲ ਪੀਤਾ ਇੱਧਰ 2-2 ਹਜ਼ਾਰ ਦੇ ਪੀਣ ਨੂੰ ਤਿਆਰ ਬੈਠੇ ਚਲੋ ਮੈਂਬਰ ਜੀ ਬੈਠੋ ਆ ਹਜ਼ਾਰ 'ਚ ਭੋਰ ਸਾਹਿਬ ਪਹੁੰਚਿਆ ਸੀਗਾ ਹਲੇ ਇਹਨੇ ਪਿੰਡ ਜਾਣਾ ਹਲੇ ਤਾਂ ਬਾਟ ਪਈ ਉਹਦੇ ਮਿੰਦਾ ਵੀ ਵਲੋਗ ਬਣਾਉਣ ਲੱਗਿਆ ਓਏ ਹਾਂ ਸੱਚ ਬਾਈ ਮੂੰਹ ਧੋਤਾ ਟਰੱਕ ਨਿਕਲ ਆਉਂਦਾ ਸੀਗਾ ਰੇਤਾ ਪਾ ਗਿਆ ਸਾਰੇ ਹੀ ਹੈ ਕੋਈ ਬੰਦਾ ਅੱਗੇ ਨਹੀਂ ਨਿਕਲਿਆ ਹੈਗਾ ਸਾਰਿਆਂ ਨੇ ਬ੍ਰੇਕ ਲਾ ਲਏ ਨੇ ਅਸੀਂ ਖੜਦੇ ਹਾਂ ਨਾ 2-3 ਮੋਟਰਸਾਈਕਲ ਨਿਕਲ ਹੀ ਜਾਂਦੇ ਹੁੰਦੇ ਸਾਰਿਆਂ ਨੇ ਬ੍ਰੇਕ ਲਾ ਲਈ ਮੂੰਹ ਧੋ ਹੀ ਲਵੋ ਐਡਾ ਗੰਦਾ ਰੇਤਾ ਹੋਏ ਭਰ ਗਿਆ ਸਾਰਿਆਂ ਨੂੰ ਪਿੱਛੇ ਬੈਠੇ ਨੂੰ ਵੀ ਚਮਕੌਰ ਸਾਹਿਬ ਤੋਂ ਅਗਲਾ ਬ੍ਰੇਕ ਜੀ ਸਿੱਧਾ ਆ ਕੇ ਸੋਰੀ ਚਮਕੌਰ ਸਾਹਿਬ ਤੋਂ ਕਹਿ ਗਿਆ ਕਿਤੇ ਦੂਰੇ ਜੀ ਆਪਾਂ ਸਿੱਧਾ ਹੁਣ ਆ ਕੇ ਰੁਕੇ ਚਮਕੌਰ ਸਾਹਿਬ ਖਾਚਾਪੁਰ ਰਾਹ 'ਚ ਪੰਪ 'ਤੇ ਵੀ ਰੁਕੇ ਸੀਗੇ ਪੰਪ ਤੋਂ ਬਾਅਦ ਹੁਣ ਆ ਕਿੱਥੇ ਰੁਕੇ ਰੋਟੀ ਖਾਣੀ ਆ ਮਤਲਬ ਲੰਗਰ ਛਕਣਾ ਵਾ ਕਹਿੰਦੇ ਭੁੱਖੇ ਆ ਹਾਰੀ ਅਸੀਂ ਚਲੋ ਜੀ ਇੱਧਰ ਦੇਖਿਓ ਬੰਦਾ ਸਪੈਸ਼ਲ ਚਾਰਜ ਲਾ ਕੇ ਫੋਨ ਨੂੰ ਫਿਰ ਸਨੈਪ ਆਉਣ ਲੱਗਿਆ ਬੰਦ ਸੀਗਾ ਫੋਨ ਇੰਨਾ ਕੁ ਸੋਹਣਾ ਲੱਗਦਾ ਨਾ ਲਾਈਟਾਂ ਬਦਲਦੀਆਂ ਵਿੱਚ ਵਿੱਚ ਕੋਈ ਲਾਈਟ ਇਹੋ ਜਿਹੀ ਆਉਂਦੀ ਆ ਵੀ ਇੰਨਾ ਕੁ ਸੋਹਣਾ ਲੱਗਦਾ ਗੁਰੂ ਘਰ ਧਿਆਨ ਲਾ ਹੁਣ ਆਏ ਉਹੀ ਗੱਲ ਫਿਰ ਅੱਜ ਸਵੇਰ ਵਾਲੀ ਜੋ ਅੱਖਾਂ ਕੈਪਚਰ ਕਰਦੀਆਂ ਨਾ ਫੋਨ ਨਹੀਂ ਕਰ ਸਕਦਾ ਜਿੱਡੇ ਮਰਜ਼ੀ ਕੈਮਰੇ ਚਲ ਵਲੌਗ ਨਹੀਂ ਪਤਾ ਮੈਨੂੰ ਕਿੱਡਾ ਕੁ ਬਣ ਗਿਆ ਦੇਖੀ ਚੱਲੋ ਤੁਸੀਂ ਘਰੇ ਜਾ ਕੇ ਸਮਾਪਤ ਕਰਾਂਗੇ ਦਿਖਾਉਂਦੇ ਹਾਂ ਕਿਵੇਂ ਪਹੁੰਚਦੇ ਹਾਂ ਚਮਕੌਰ ਸਾਹਿਬ ਸ਼ਾਇਦ ਆਖਰੀ ਸਟੋਪ ਸੀਗਾ ਸਾਡੇ ਤਾਂ 9 ਹੀ ਮੈਨੂੰ ਤਾਂ ਲੱਗਿਆ ਲੇਟ ਹੀ ਬਹੁਤ ਹੋ ਗਿਆ ਤਾਂ 9 ਵਜੇ ਪਹੁੰਚ ਜਾਂਗੇ 10:30-11 ਵਜੇ ਤੈਨੂੰ ਘਰੇ ਹੋਏ ਭਰਾ ਹੋਆ ਚਮਕੌਰ ਸਾਹਿਬ ਦਾ ਆ ਗਿਆ ਆਪਾਂ ਬਾਟਕੀ ਦੇ ਗਈ ਜੇ ਕਿਆ ਹੋਆ ਜੇ ਕਿਆ ਹੋਆ ਇੱਥੇ ਖੜਾਇਆ ਹੋਇਆ ਸੀ ਥੱਲੇ ਕਹਿ ਓ ਹੋ ਹੋ ਤੈਨੂੰ ਥੋੜ੍ਹਾ ਪਤਾ ਹੀ ਲੱਗਿਆ ਉਹਦੇ ਪਿੱਛੇ ਜਮਾ ਪਿੱਛੇ ਜੀ ਮੁੜ ਮੁੜ ਕੇ ਦੇਖ ਕੇ ਗਿਆ ਪਦ ਮਰੀ ਸ਼ਰਾ ਤੇ
ਯਾਰ ਇਹਦਾ ਧਰਨਾ ਲੱਗਿਆ ਹੋਇਆ ਕਿ ਵੀ ਡੈਥ ਹੋ ਗਈ ਹੁਣ ਸਾਨੂੰ ਇੱਥੇ ਖੜੇ ਨੂੰ ਪਤਾ ਲੱਗਿਆ ਪਿਛਲੇ ਜਿਹੜੇ ਬੰਦੇ ਆਉਂਦੇ ਉਹਨਾਂ ਨੇ ਦੱਸਿਆ ਕਹਿੰਦੇ ਵੀ ਰਾਹ ਬਦਲ ਕੇ ਜਾਇਓ ਵੀ ਆਹ ਸ਼ਹਿਰਾਂ ਦੇ ਵਿੱਚ ਦੀ ਪਰੇ ਨੂੰ ਘੁੰਮ ਕੇ ਜਾਇਓ ਚਲਾ ਵੀ ਠੀਕ ਹੈ ਬਾਰਾਂ ਬੂਰਾਂ ਦੇ ਆਹ ਕਾਹਦਾ ਕੱਢਿਆ ਦੇ ਲੈਂਦੇ ਮੁੰਡਾ ਚੈਨ ਸੈੱਟ ਦਾ ਪਤਾ ਨੀ ਕਹਿੰਦਾ ਘਰੇ ਜਾ ਕੇ ਦੇਖਾਂਗੇ ਹੁਣ ਤਾਂ ਭਰਾਵਾ ਚੱਲ ਕੋਈ ਨੀ ਹੁਣ ਦੇਖਣਾ ਨੀ ਚਾਹ ਰਿਹਾ ਮੈਂ ਘਰੇ ਜਾ ਕੇ ਦੇਖਾਂਗੇ ਸਿਮ ਦਾ ਹੋਊਗਾ ਤਾਂ ਉਹ ਚਾਬੀ ਨੱਬਦੀ ਹੁੰਦੀ ਹੈ ਕਦਾਂ ਬਾਈ ਅਸੀਂ ਰੋਡ ਹੀ ਕੋਈ ਹੋਰ ਆ ਜਾਂਦੇ ਹਾਂ ਇੰਨੀ ਕੁ ਸੋਹਣੀ ਜਗ੍ਹਾ ਹੈ ਨਾ ਅੱਜ ਮੈਂ ਆਪਣੇ ਅੰਮ੍ਰਿਤਸਰ ਦਰਬਾਰ ਸਾਹਿਬ 'ਚ ਬਣਿਆ ਹੋਇਆ ਹੈ ਨਾ ਸਾਰੀ ਉਵੇਂ ਆ ਦੁਕਾਨਾਂ ਜਿਵੇਂ ਮਾਰਕੀਟ ਬਾਹਰ ਸਾਰੇ ਪੰਜਾਬੀ 'ਚ ਨਾ ਅਤੇ ਬੜੀ ਸੋਹਣਾ ਯਾਰ ਜਾਣੀ ਆ ਉਹਦੇ ਸਾਹਮਣੇ ਗੁਰੂ ਘਰ ਸਭ ਦੇ ਲਾਈਟਾਂ ਪਿੱਛੇ ਦੇਖੋ ਨਾਲ ਦੋ ਲਾਈਟਾਂ ਆਉਂਦੇ ਅਸੀਂ ਇੱਥੇ ਰਾਤ ਨਹੀਂ ਹੁੰਦੇ ਪਰਲਾ ਰਾਹ ਆਉਂਦੇ ਹੁੰਦੇ ਆਹ ਰਾਹ 'ਤੇ ਨਹੀਂ ਆਏ ਆਹ ਤਾਂ ਦੇਖਿਆ ਹੀ ਅੱਜ ਮੈਂ ਇਕੱਲਾ ਹੀ ਕਿਹੜਾ ਘਟਨਾ ਆਇਆ ਸੀ ਗੱਲ ਵਿੱਚ ਉਹ ਭਰਾਵਾ ਡਰਾਤਾ ਸੀ ਆਹ ਦੇਖੋ ਯਾਰ ਕਿੰਨਾ ਸੋਹਣਾ ਗੇਟ ਬਣਿਆ ਕਿੰਨੀ ਸੋਹਣੀ ਐਂਟਰੀ ਹੈ ਗੁਰੂ ਸਾਹਿਬ ਗੁਰੂ ਘਰ ਦੀ ਖੜਾ ਮੈਂ ਵਿਚਾਲੀਆਂ ਚਾਹੇ ਬਾਬਾ ਕਿੱਧਰ ਹੀ ਨਹੀਂ ਹੈਗਾ ਠੰਡਾ ਹੀ ਠੰਡਾ ਹੀ ਬੋਲ ਚਲੋ ਵੀ ਹੋਰ ਹੋਰਨਾਂ ਵਿੱਚ ਵਿਚਾਲੇ ਗਾਲੇ ਕੱਢੀਆਂ ਨਾ ਬਾਬਾ ਅਤੇ ਅਸੀਂ ਬੰਦੇ ਡੀਕਦੇ ਹਾਂ ਪਿੱਛੇ ਖੜ੍ਹੇ ਆ ਮੂਹਰੇ ਖੜ੍ਹੇ ਸੱਚ ਬੰਦੇ ਆਉਂਦੇ ਸਾਡੇ ਬੰਦਿਆਂ ਨੂੰ ਲੈ ਕੇ ਤੁਰੀਏ ਅਤੇ ਅੱਗੇ ਅੱਗੇ ਨੂੰ ਸੋਹਣੀ ਜਗ੍ਹਾ ਯਾਰ ਬਾਈ ਬਲੌਗ ਬਹੁਤ ਲੰਬਾ ਚਲਾ ਗਿਆ ਉਹਨਾਂ ਨੇ ਗੱਲਾਂ ਗੱਲਾਂ ਦੇ ਵਿੱਚ ਚੱਲ ਕੋਈ ਫੋਟੋ 'ਚ ਤੇਲ ਪਾਇਆ ਬਾਈ ਉਹ ਦੇਖੋ ਰੇਟ ਪੜੋ 150 ਰੁਪਏ ਦਾ 2 ਲੀਟਰ ਵੀ ਨਹੀਂ ਪਿਆ ਆਪਣੇ ਲਓ ਵੀ ਮਿੱਤਰ 11:30 ਹੋ ਅਸੀਂ ਦੋ ਮੋਟਰਸਾਈਕਲ ਤੁਹਾਨੂੰ ਮਿਲਦੇ ਹਾਂ ਕਿ ਅਗਲੀ ਵੀਡੀਓ ਦੇ ਵਿੱਚ ਇਹਨੂੰ ਵੀਡੀਓ ਨੂੰ ਕਰਦੇ ਹਾਂ ਸਮਾਪਤ ਹੋ ਗਈ ਸਮਾਪਤੀ ਪਹੁੰਚ